आ चेक करो इत्थे तुसी अपने जूनियर दे नवे रिम। हाँ जी, सत्काल जी सारयां नूं, ते लो जी स्वागत है अज्ज दे अपने एक नवे व्लॉग दे विच। ते आ देखो तुसी सवेरे सवेरे टाइम नाल ही अपना जूनियर ओवें खड़ा जिवें रात खड़ा सीगा। ते आ मैं टायर नवे प्रिंट कीते ने, पर एक गड़बड़ हो गई है क्योंकि टायर ते एक्सपैरिमेंट करके देखण दा सी आपां, ते ट्रायल वी आ वेखो इत्थे कई लए ने, ते इहदे विच ध्यान ही नहीं रहा कि जिहड़े टायर ते आपां एक्सपैरिमेंट करन आ वह टायर जिहड़ा 85 mm का है। ठीक है, यानी कि आप 90 mm का टायर प्रिंट करना सी हॉलैंड नाल दा। ते जो मैं प्रिंट करन तो बाद इहदा नाल रखिया, मैं क्या की चक्कर है भी चौड़ाई तो इहदी 40 mm ही रखी है मैं, तो उचाई किवें घट गई। फिर मैं इहदे नाल रखिया इहदा, फिर पता लगा कि इहदी भी उचाई जिहड़ी है वह 85 mm ही रह गई है। ठीक है, तो एक प्रिंट हो गया सी, ते फिर जिहड़ा दूजा टायर है वह भी मैं इत्थे प्रिंट करना लाता है। मैं क्या पहला ये टायर प्रिंट हो जाए, उदो बाद 90 mm वाला टायर जो प्रिंट करना लावे। ठीक है, उन्ना चर आप इस टायर नाल ही सारांगे, ये टायर फिट कर देना मैं वापस जूनियर नू। ठीक है, तो उस तो इलावा इधर बैटरिया वाला काम भी चलन दिया सीगा, आईनिया बैटरिया चार्ज करतियां मैं, आ लास्ट रह गई दो निक्कियां बैटरिया, आ जिहड़ियां बैटरिया ने ये नहीं चार्ज होन दईयां, इन्हां दे विच कोई ना कोई प्रॉब्लम है, ये देखनी पैनी है। ठीक है, तो बस अपनी तैयारी है बाहर वीडियो शूट की। ठीक है, मौसम भी बिल्कुल सही है, सूरज भी हजे एंट्री मार नहीं दिया है, तो अपने को अद्धा घंटा हैगा शूटिंग वास्ते। तो आ देखो अपने कल्टीवेटर जेडे कि कल पेंट किए थे तो बाहर ही पे ने कल दे, ते हुणे भी जमा ओके दी रिपोर्ट है, कल्टीवेटर सारे अपने पेंट हो चुके ने जमा सिरा। तो चलो फिर आपां छेती छेती तैयारी करिए शूटिंग की, नहीं तो कम लेट हो जाना। उन्दे वास्ते आपां नूं 5 ट्रेटर चाहिए ने टोटल, तो देखता हाँ मैं 5 हो सकता मैं ना लैके जावा बहर, तो बाकी चलो देखते हाँ। सब ना पहला तो आप न्यू हॉलैंड स्वराज तो अर्जन लैके चलीए, मेरे हिसाब से जूनियर लै चलीए, चलो जूनियर लैके चलते हैं। ठीक है, आ तीन लैके जाने ट्रैक्टर, उनके पिछे लोडर पा देना आ पिया होया। ठीक है, इनके पिछे लोडर की फिटिंग होगी, तो आ किराया 4x4 पिछे पावे आप। ठीक है, क्योंकि राह वगैरह बनाने ने तो 4x4 की सख्त जरूरत है आपां नूं। तो चलो फिर छेती छेती समान सारा मैं बाहर लैके चलना वा, तो शूटिंग शुरू करते हैं। लो भी मुड़े सीन कुछ इदा है कि आ देखो तुसी शूटिंग वाला काम वैसे मैं शुरू करता सीगा इत्थे, आ इत्थे तुहानूं टायरां दे निशान ही निशान दिखदे होणगे क्योंकि काम चलन दिया सीगा, ते विच कुछ प्रॉब्लम आ गईयां सीगियां उह तुहानूं मैं हुणे कोई दसदा वा। तो उहदे चक्करां च आ देखो इत्थे हो गई पूरी धुप। ठीक है, तो मैं शूट कंटिन्यू कर लगा सीगा अगे, पर ना धुप जी च फिर क्वालिटी नहीं वधिया ऑन नहीं सी दई, तो मैं सोचा भी चलो कोई नहीं आप इत्थे रोक देने काम स्टार्ट तो करता है। चलो तो प्रॉब्लम की आ रही सी, आ जिहड़ा लोडर है ना इहनू पेंट करन तो बाद इदां ही रखता सी आपां, ते उस तो बाद ना सीधा ट्रैक्टर ते फिट करता, फिट करन तो बाद इत्थे लिया के जदों मैं चैक करन दिया सीगा ते इहना चलन नहीं सी दिया, कोई भी सर्वो नहीं सी चलन दी, तो ट्रैक्टर अगे पिछे वधिया हुंदा सी सर्वो नहीं सी चलन दी। तो मैं सारा कुछ चैक किया, बैटरियां बदल बदल वेख लिया मैं, पता नहीं की प्रॉब्लम आउंदी है। फिर जाके पता लगा कि इहदा जिहड़ा बकेट वाला पूरा सिस्टम है, इत्थे जदों पेंट कीता सीगा ते इत्थे जम गया सी, लॉक हो गया सीगा, सर्वो आपदा जोर लाई जांदी सी पर लोडर उत्ते थल्ले नहीं सी जा रहा, इस करके बाकी जिहड़ियां सर्वो ने वह भी नहीं सी काम करदियां पईयां। आ सर्वो फुल गर्म हो गई सीगी, इह ते शुक्र है कि टाइम रहिंदे ही मैनूं पता लग गया, ते मैं छेती छेती इहनूं जिहड़ा भी जिवें थोड़ा जिहा सैट करता इदां भी उत्ते थल्ले होण लग पिया है, नहीं तो सर्वो सड़ जानी सी, हो सकता सीगा ESC या रिसीवर भी सड़ जाता। तो आह विच दिक्कत आ गई सी, इहनूं सॉल्व करन च काफ़ी टाइम लग गया, तो रैंप जिहा बणाउण च भी थोड़ा टाइम लग गया, बाकी काम डन हो गया सारा। ठीक है, फिलहाल एक बार ट्रैक्टर मैं सारे इत्थों चक देना, समान सारा ही चक देने, तो शाम को करांगे कंटिन्यू इत्थे वीडियो। ठीक है, लो भी मुड़े समान सारा लैन दा पा अंदर, तो काफ़ी गड़बड़ा ने जिहड़ियां शाम तक आपां नूं सॉल्व करनियां पैणियां, फिर अगे शूटिंग होनी है। ठीक है, पहला नंबर ते गड़बड़ आउंदी बैटरी वाली, तो बैटरियां आ देखो इत्थे ढेर लगा होया, तो मैनूं लगदा पिया वी सारियां बैटरियां लगभग जवाब दे गईयां ने, तो हुण अगे कोई ज़्यादा खास अपना साथ देना नहीं इन्हां ने, अपन नवें सैल लियाने पैने, नवीं बैटरियां बनाउणियां पैणियां। ठीक है, दूजे नंबर से जिहड़ी गड़बड़ है वह है जूनियर नूं लैके, हमेशा ही रही है इहदे नाल, जदों भी इहदे पिछे ट्राली पाई दी है इहदा म्यूजिक सिस्टम ऐ लग जांदा नाल, ते ट्रैक्टर जोर नहीं मारदा, रेड़ दे उत्ते तोल जांदा ट्रैक्टर,
ਤੇ ਇਹ ਪ੍ਰੋਬਲਮ ਵੀ ਅੱਜ ਸੋਲਵ ਕਰਨੀ ਆ ਆਪਾਂ ਇੱਕ ਤਾਂ ਤੇ ਉਸ ਦੇ ਨਾਲ ਤੀਜੀ ਪ੍ਰੋਬਲਮ ਆਪਣੇ ਆ ਲੋਡਰ ਵਾਲੀ ਹੋਈ ਆ ਹਜੇ ਵੀ ਸਰਵੋ ਨਾਲ ਥੋੜ੍ਹੀ ਜਿਹੀ ਟਾਈਟ ਹੈ ਅਤੇ ਇਹਨੂੰ ਖੋਲ੍ਹ ਕੇ ਸਾਰੇ ਨੂੰ ਠੀਕ ਹੈ ਪੇਂਟ ਜਿਹੜਾ ਐਕਸਟਰਾ ਲੱਗਾ ਹੋਇਆ ਲਾ ਕੇ ਅਤੇ ਇਹਨੂੰ ਸਹੀ ਕਰਾਂਗੇ ਇੱਕ ਇਹ ਕੰਮ ਹੈ ਬਾਕੀ ਆਪਣਾ ਸਵਰਾਜ ਤਾਂ ਜਮ੍ਹਾਂ ਓਕੇ ਆ ਉਹਦੇ 'ਚ ਤਾਂ ਕੋਈ ਕਮੀ ਪੇਸ਼ੀ ਨਹੀਂ ਗੀ ਠੀਕ ਹੈ ਆਉਣੇ ਕੁਛ ਪ੍ਰੋਬਲਮਾਂ ਜਿਹੜੀਆਂ ਸੋਲਵ ਕਰਨੀਆਂ ਆਪਾਂ ਅਤੇ ਉਸ ਦੇ ਨਾਲ ਆ ਦੇਖੋ ਰਾਤ ਪੇਂਟ ਕੀਤਾ ਸੀ ਕਲਟੀਵੇਟਰਾਂ ਨੂੰ ਪਰ ਆਹ ਜਿਹੜਾ ਪੋਰਸ਼ਨ ਰਹਿ ਗਿਆ ਇੱਧਰਲੀ ਸਾਈਡ ਵੀ ਰਹਿ ਗਈ ਹੈ ਅਤੇ ਇਹਨੂੰ ਵੀ ਹੁਣੇ ਪੇਂਟ ਕਰ ਦਿੰਦੇ ਹਾਂ ਆਪਾਂ ਲਓ ਵੀ ਮੁੰਡਿਓ ਮੌਕੇ 'ਤੇ ਲੇਟੈਸਟ ਅਪਡੇਟ ਕੁਛ ਇੱਦਾਂ ਕਿ ਆਪਣਾ ਜਿਹੜਾ ਲੋਡਰ ਹੈ ਉਹਦੇ ਵਿੱਚ ਆਪਾਂ ਨੂੰ ਆਹ ਚੇਂਜਸ ਕਰਨੇ ਪੈਣੇ ਇਹਦੀ ਜਿਹੜੀ ਸਰਵੋ ਹੈ ਉਹ ਚੇਂਜ ਕੀਤੀ ਆ ਆਹ ਸਰਵੋ ਖਰਾਬ ਹੋ ਗਈ ਹੈ ਪਤਾ ਨਹੀਂ ਕੀ ਚੱਕਰ ਹੈ ਜ਼ਿਆਦਾ ਟਾਈਮ ਇਹਦੇ 'ਤੇ ਲੋਡ ਰਿਹਾ ਇਸ ਕਰਕੇ ਇਹਦੇ 'ਚ ਕੋਈ ਵਾਇਰ ਵਗੈਰਾ ਸ਼ੋਰਟ ਹੋ ਗਈ ਹੈ ਠੀਕ ਹੈ ਜਦੋਂ ਵੀ ਕਨੈਕਟ ਕਰੀ ਦਾ ਨਾ ਆਹ ਜਿਹੜਾ ਪੋਰਸ਼ਨ ਇਹਦਾ ਜਿੱਥੇ ਇਹਦਾ ਸਰਕਿਟ ਹੈ ਇੰਨਾ ਜ਼ਿਆਦਾ ਗਰਮ ਹੋ ਜਾਂਦਾ ਨਾ ਅਤੇ ਵਰਕ ਹੀ ਨਹੀਂ ਕਰਦਾ ਨਾਲੇ ਦੂਜੀਆਂ ਸਰਵੋ ਜਿਹੜੀਆਂ ਉਹ ਵੀ ਨਹੀਂ ਵਰਕ ਕਰਦੀਆਂ ਫਿਰ ਮੈਂ ਕਿਹਾ ਐਵੇਂ ਰਿਸਕ ਨਹੀਂ ਲੈਂਦੇ ਇੱਕ ਸਰਵੋ ਦੇ ਚੱਕਰਾਂ 'ਚ ਦੂਜੀਆਂ ਸਰਵੋ ਸਾੜ ਲਾਂਗੇ ਸਾਰੀਆਂ ਇਸ ਕਰਕੇ ਫਿਰ ਮੈਂ ਸਰਵੋ ਹੀ ਚੇਂਜ ਕਰਤੀ ਹੁਣ ਮੌਕੇ 'ਤੇ ਨਵੀਂ ਸਰਵੋ ਲਾਤੀ ਆਪਾਂ ਲੋਡਰ ਆਪਣਾ ਰੇਡੀ ਹੈ ਸ਼ਾਮ ਵਾਸਤੇ ਠੀਕ ਹੈ ਅਤੇ ਉਸ ਦੇ ਨਾਲ ਜੋਂਡੀਅਰ ਦਾ ਵੀ ਹੱਲ ਕਰਤਾ ਅਤੇ ਜ਼ਿਆਦਾ ਕੋਈ ਆਪਸ਼ਨ ਤਾਂ ਹੈ ਨਹੀਂ ਸੀ ਮੌਕੇ 'ਤੇ ਅਤੇ ਮੈਂ ਟਰਾਲੀ ਦੀ ਹੁੱਕ ਲੰਮੀ ਕਰਤੀ ਹੈ ਠੀਕ ਹੈ ਪਹਿਲਾਂ ਟਰੈਕਟਰ ਇੰਨਾ 'ਚ ਕੀਂਦਾ ਸੀ ਅੱਗੋਂ ਅਤੇ ਮਿਊਜ਼ਿਕ ਸਿਸਟਮ ਟਰਾਲੀ ਨਾਲ ਲੱਗ ਜਾਂਦਾ ਸੀ ਹੁਣ ਟਰੈਕਟਰ ਇੰਨਾ 'ਚ ਕੀ ਸਕਦਾ ਅੱਗੋਂ ਠੀਕ ਹੈ ਅਤੇ ਅੱਗੇ ਦੇਖਦੇ ਹਾਂ ਹਜੇ ਜੇ ਤਾਂ ਆਉਣ ਵਾਲੇ ਟਾਈਮ 'ਚ ਸਹੀ ਚੱਲਿਆ ਸਾਰਾ ਕੁਛ ਤਾਂ ਚੰਗੀ ਗੱਲ ਹੈ ਨਹੀਂ ਤਾਂ ਫਿਰ ਆਪਾਂ ਇਹਦਾ ਸਿਸਟਮ ਚੇਂਜ ਕਰ ਦਾਂਗੇ ਠੀਕ ਹੈ ਇਹਦੇ 'ਤੇ ਵੀ ਇੱਦਾਂ ਦਾ ਸਿਸਟਮ ਲਾ ਦਾਂਗੇ ਸਿੰਪਲ ਹੀ ਇਹ ਫਿਰ ਆਉਣ ਵਾਲੇ ਟਾਈਮ 'ਚ ਕਰਾਂਗੇ ਹੱਲ ਆਪਾਂ ਅਤੇ ਮੌਕੇ 'ਤੇ ਇੱਧਰ ਦਾ ਅਪਡੇਟ ਤਾਂ ਆਈ ਸੀਗਾ ਠੀਕ ਹੈ ਤਾਂ ਹੱਲਾਂ ਨੂੰ ਪੇਂਟ ਮਾਰਨਾ ਬਸ ਮੈਂ ਉਹ ਦੇਖਦਾ ਹੁਣੇ ਕੋਈ ਕਰ ਲੈਣਾ ਵਾਂ ਅਤੇ ਉਸ ਤੋਂ ਇਲਾਵਾ ਨਾਟ 11 ਦੀ ਜਿਹੜੀ ਸ਼ੋਅ ਹੈ ਉਹਨੂੰ ਵੀ ਪੇਂਟ ਕਰਨਾ ਆਹ ਦੋ ਪੋਰਸ਼ਨ ਓਕੇ ਨੇ ਉਹ ਪਰਲਾ ਇੱਕ ਪਾਰਟ ਰਹਿ ਗਿਆ ਉਹਨੂੰ ਇੱਕ ਲੇਅਰ ਮਾਰਨ ਵਾਲੀ ਰਹਿ ਗਈ ਪੇਂਟ ਦੀ ਬਸ ਠੀਕ ਹੈ ਉਹਨੂੰ ਮਾਰ ਕੇ ਅਤੇ ਉਹ ਵੀ ਅਸੈਂਬਲ ਕਰਾਂਗੇ ਫਿਰ ਛੇਤੀ ਹੋਈ ਅਤੇ ਉਸ ਦੇ ਨਾਲ ਇੱਥੇ ਜੋਂਡੀਅਰ ਦੇ ਦੋਵੇਂ ਟਾਇਰ ਪ੍ਰਿੰਟ ਹੋਣ ਰਹਿਣੇ ਅਤੇ ਐਤਕੀ ਮੈਂ ਹੋਰ ਇੱਕ ਐਕਸਪੈਰੀਮੈਂਟ ਕੀਤਾ ਆਹ ਜਿਹੜੇ ਟਾਇਰ ਸੀਗੇ ਆਹ ਦੇਖੋ ਦੋ ਟਾਇਰ ਵੈਸੇ ਪ੍ਰਿੰਟ ਹੋ ਗਏ ਨੇ ਪਰ ਇਹ 85 mm ਦੇ ਟਾਇਰ ਨੇ ਇਸ ਕਰਕੇ ਆਪਾਂ ਟਾਇਰ ਪਾਉਣੇ ਨਹੀਂ ਜੋਂਡੀਅਰ ਨੂੰ ਠੀਕ ਹੈ ਆਹ ਜਿਹੜੇ ਟਾਇਰ ਨੇ ਇਹ ਪ੍ਰਿੰਟ ਹੋਏ ਨੇ 0.3 mm ਦੀ ਨੋਜ਼ਲ ਨਾਲ ਠੀਕ ਹੈ ਦੋਵੇਂ ਟਾਇਰ ਅਤੇ ਆਹ ਜਿਹੜੇ ਟਾਇਰ ਹੁਣ ਇੱਥੇ ਪ੍ਰਿੰਟ ਆਉਂਦਾ ਨੇ ਇਹ ਟਾਇਰ ਪ੍ਰਿੰਟ ਆਉਂਦਾ ਨੇ 0.2 mm ਦੀ ਨੋਜ਼ਲ ਨਾਲ ਯਾਨੀ ਕਿ ਉਸ ਤੋਂ ਵੀ ਪਤਲੇ ਠੀਕ ਹੈ ਅਤੇ ਇਹਨਾਂ ਨੂੰ ਪ੍ਰਿੰਟ ਹੋਣ 'ਚ ਟਾਈਮ ਵੀ ਬਹੁਤ ਜ਼ਿਆਦਾ ਲੱਗਣਾ ਦੋਵੇਂ ਟਾਇਰ ਪ੍ਰਿੰਟ ਹੋਣ 'ਚ ਟੋਟਲ 16 ਘੰਟੇ ਲੈਣਗੇ ਠੀਕ ਹੈ 8 ਘੰਟੇ ਇਹਨੂੰ ਲੱਗਣਗੇ 8 ਘੰਟੇ ਹੀ ਇਹਨੂੰ ਲੱਗਣਗੇ ਪ੍ਰਿੰਟ ਹੋਣ 'ਚ ਅਤੇ ਜਿੱਥੋਂ ਤੱਕ ਮੇਰਾ ਆਈਡੀਆ ਜਿਹੜੇ ਉਹ ਟਾਇਰ ਪ੍ਰਿੰਟ ਹੋਣ ਦੇਣੇ ਉਹ ਵਜ਼ਨ 'ਚ ਇਸ ਤੋਂ ਵੀ ਹਲਕੇ ਅਤੇ ਐਦੋਂ ਵੀ ਪੋਲੇ ਹੋਣਗੇ ਠੀਕ ਹੈ ਟਾਇਰ ਆ ਵੀ ਵੇਖੋ ਬਹੁਤ ਪੋਲੇ ਨੇ ਵੈਸੇ ਤਾਂ ਅਤੇ ਇਹਨਾਂ ਨਾਲੋਂ ਤਾਂ ਬਹੁਤ ਹੀ ਪੋਲੇ ਨੇ ਆਹ ਟਾਇਰ ਬਹੁਤ ਹਾਰਡ ਨੇ ਇਹਨਾਂ 'ਤੇ ਇੰਨਾ ਵਜ਼ਨ ਅੱਜ ਤੱਕ ਪਿਆ ਹੀ ਨਹੀਂ ਕਿ ਥੱਲੇ ਦੱਬ ਸਕਣ ਠੀਕ ਹੈ ਹਾਲਾਂਕਿ ਇਹਨਾਂ ਦੇ ਵਜ਼ਨ ਘੱਟ ਨਹੀਂ ਗਾ ਵਜ਼ਨ ਬਹੁਤ ਹੈ ਇਹਨਾਂ ਟਾਇਰਾਂ 'ਤੇ ਪਰ ਨਾ ਇੱਦਾਂ ਪ੍ਰੈਸ ਨਹੀਂ ਹੁੰਦੇ ਇੱਦਾਂ ਇਸ ਤਰੀਕੇ ਨਾਲ ਪਰ ਆਹ ਜਿਹੜੇ ਟਾਇਰ ਨੇ ਇਹ ਘੱਟ ਵਜ਼ਨ 'ਤੇ ਵੀ ਨਾ ਪ੍ਰੈਸ ਹੋ ਜਾਣਗੇ ਠੀਕ ਹੈ ਇੱਦਾਂ ਅਤੇ ਜਿਹੜੇ ਉਹ ਟਾਇਰ ਪ੍ਰਿੰਟ ਹੁੰਦੇ ਨੇ ਉਹ ਇਸ ਤੋਂ ਵੀ ਜ਼ਿਆਦਾ ਪਤਲੇ ਨੇ ਅਤੇ ਉਹ ਉਸ ਤੋਂ ਵੀ ਘੱਟ ਵਜ਼ਨ 'ਤੇ ਪ੍ਰੈਸ ਹੋ ਜਾਣਗੇ ਜਿੱਥੋਂ ਤੱਕ ਮੇਰਾ ਆਈਡੀਆ ਬਾਕੀ ਜਿੰਨਾ ਚਿਰ ਪ੍ਰਿੰਟ ਹੋ ਨਹੀਂ ਜਾਂਦੇ ਉਨਾ ਚਿਰ ਆਪਾਂ ਕੁਛ ਨਹੀਂ ਕਹਿ ਸਕਦੇ ਠੀਕ ਹੈ ਆਹ ਸਾਰੀ ਸਟੋਰੀ ਲਓ ਵੀ ਮੁੰਡਿਓ ਲੇਟੈਸਟ ਅਪਡੇਟ ਕੁਛ ਇੱਦਾਂ ਹੈ ਕਿ ਬੈਟਰੀਆਂ ਹਜੇ ਵੀ ਚਾਰਜ ਲੱਗੀਆਂ ਹੋਈਆਂ ਨੇ ਠੀਕ ਹੈ ਅਤੇ ਉਸ ਦੇ ਨਾਲ ਇੱਧਰ ਟਾਇਰਾਂ ਦਾ ਅਪਡੇਟ ਦੇਖ ਲਓ ਤੁਸੀਂ ਅਤੇ 85% ਆਹ ਟਾਇਰ ਪ੍ਰਿੰਟ ਹੋ ਚੁੱਕਿਆ ਅਤੇ ਆਹ ਟਾਇਰ ਪ੍ਰਿੰਟ ਹੋਇਆ ਹਜੇ ਤੱਕ 57% ਠੀਕ ਹੈ ਯਾਨੀ ਕਿ ਉਹ ਛੇਤੀ ਪ੍ਰਿੰਟ ਹੋ ਜੂਗਾ ਉਹ ਲਾ ਵੀ ਪਹਿਲਾਂ ਦਿੱਤਾ ਸੀ ਮੈਂ ਪ੍ਰਿੰਟ ਕਰਨਾ ਬਾਕੀ ਜਿੱਥੋਂ ਤਾਂ ਮੈਨੂੰ ਲੱਗਦਾ ਵੀ ਕੁਆਲਿਟੀ ਵਧੀਆ ਹੈ ਅਤੇ ਉਸ ਦੇ ਨਾਲ ਕਲਟੀਵੇਟਰਾਂ ਨੂੰ ਮਾਰਤਾ ਸੀ ਪੇਂਟ ਠੀਕ ਹੈ ਉਹ ਸੁੱਕਣ ਦੇਣੇ ਅਤੇ ਮੈਂ ਸੋਚਣ ਦਿਆ ਕਿ ਦੋਵੇਂ ਟਰਾਲੀਆਂ ਦੇ ਨਾ ਜੈੱਕ ਚੈੱਕ ਕਰ ਲਈਏ ਆਪਾਂ ਅਤੇ ਉਹ ਸੀਨ ਨਾ ਹੋ ਜਾਏਗੀ ਜੋ ਵੀਡੀਓ ਸ਼ੂਟ ਕਰਨ ਲੱਗੇ ਵੀ ਉਦੋਂ ਜੈੱਕ ਕੰਮ ਹੀ ਨਾ ਕਰਨ ਠੀਕ ਹੈ ਅਤੇ ਦੋਵਾਂ ਟਰਾਲੀਆਂ ਦੀ ਜੈੱਕ ਚੈੱਕ ਕਰ ਲੈਂਦੇ ਆਪਾਂ ਆਹ ਬੈਟਰੀ ਵੈਸੇ ਜੋਂਡੀਅਰ 'ਚ ਹੀ ਪਾਉਣੀ ਆਪਾਂ ਅਤੇ ਜੈੱਕ ਚੈੱਕ ਕਰਨ ਲਈ ਆਪਾਂ ਯੂਜ਼ ਕਰਾਂਗੇ ਆਪਣਾ ਰਿਮੋਟ ਸੌਣੋਂ ਪਹਿਲਾਂ ਅਤੇ ਆਹ ਟਰਾਲੀ ਦਾ ਜੈੱਕ ਚੈੱਕ ਕਰਦੇ ਹਾਂ ਜਿਹੜੀ ਕਿ ਕਬੋਟਾ 'ਤੇ ਚਲਾਉਂਦਾ ਆਪਾਂ ਅਤੇ ਰਿਮੋਟ ਦੇ ਉੱਤੇ ਅਪ ਡਾਊਨ ਲਿਖਿਆ ਤਾਂ ਹੋਇਆ ਆਪਾਂ ਕਰਦੇ ਹਾਂ ਅਪ ਠੀਕ ਹੈ ਜਮਾਂ ਓਕੇ ਦੀ ਰਿਪੋਰਟ ਹੈ ਹੁਣ ਲੱਗਦੇ ਹੱਥ ਨਾਲ ਆਹ ਵੀ ਕਰ ਲਈਏ ਚੈੱਕ ਆਪਾਂ ਹਰੀ ਟਰਾਲੀ ਇਹਦਾ ਕਨੈਕਟਰ ਕਿੱਧਰ ਹੈ ਇਹਦਾ ਕਨੈਕਟਰ ਪਰਲੀ ਸਾਈਡ ਹੈ ਜਮਾਂ ਓਕੇ ਦੀ ਰਿਪੋਰਟ ਹੈ ਜ਼ਿਆਦਾ ਉੱਤੇ ਚੱਕਣ ਦੀ ਜ਼ਰੂਰਤ ਨਹੀਂ ਗੀ ਲਿਫਟ ਕਪੈਸਿਟੀ ਬਹੁਤ ਹੈ ਆਹ ਜਿਹੜਾ ਜੈੱਕ ਲੱਗਾ ਹੋਇਆ ਨਾ ਇਹਦੀ ਲਿਫਟ ਕਪੈਸਿਟੀ ਬਹੁਤ ਹੈ
ਤੁਸੀਂ ਇੱਥੇ ਹਿਸਾਬ ਲਾ ਲਓ ਕਿ ਸੇਮ ਆ ਜਿਹੜਾ ਜੈਕ ਸੇਮ ਟੂ ਸੇਮ ਜੈਕ ਆ ਟਰਾਲੇ ਦੇ ਵਿੱਚ ਵੀ ਲੱਗਾ ਹੋਇਆ ਤੇ ਇਹਦਾ ਸਾਈਜ਼ ਵੇਖ ਲਓ ਤੇ ਜੈਕ ਆ ਟਰਾਲੇ ਨੂੰ ਆਰਾਮ ਨਾਲ ਚੱਕ ਲੈਂਦਾ ਠੀਕ ਹੈ ਤੇ ਫਿਰ ਆ ਨਿੱਕੀਆਂ ਨਿੱਕੀਆਂ ਟਰਾਲੀਆਂ ਤੇ ਜੈਕ ਨੇ ਵੈਸੇ ਵੀ ਕੀ ਪਰਵਾਹ ਲੈਣੀ ਹੈ ਤੇ ਟੈਸਟਿੰਗ ਹੋ ਗਈ ਆ ਦੋਵੇਂ ਜੈਕਾਂ ਦੀ ਤੇ ਬਾਹਰ ਮੌਸਮ ਦੇਖ ਲਈਏ ਫਿਲਹਾਲ ਤਾਂ ਮੌਕੇ ਤੇ ਆ ਧੁੱਪ ਇੱਥੇ ਪਰਛਾਈ ਵੀ ਪ੍ਰੋਪਰ ਆਉਣ ਦੀ ਹੈ ਇਸ ਕਰਕੇ ਰੁਕਾਂਗੇ ਹਜੇ ਪੰਜ ਸਾਢੇ ਪੰਜ ਵਜੇ ਤੱਕ ਜਾ ਕੇ ਮੇਰੇ ਹਿਸਾਬ ਨਾਲ ਸਹੀ ਮੌਸਮ ਹੋਊਗਾ ਸ਼ੂਟਿੰਗ ਵਾਲਾ ਅਤੇ ਆਪਣੇ ਕੋਲ ਸ਼ੂਟ ਕਰਨ ਵਾਸਤੇ ਵੀ ਇੱਕ ਹੀ ਘੰਟਾ ਹੋਊਗਾ ਠੀਕ ਹੈ ਇੱਕ ਘੰਟੇ ਦੇਖਣਾ ਜਿੰਨੀ ਵੀ ਵੀਡੀਓ ਸ਼ੂਟ ਹੋਊਗੀ ਕਰ ਲਾਂਗੇ ਆਪਾਂ ਲਓ ਵੀ ਮੁੰਡੇ ਉਹ ਸੀਨ ਇੱਦਾਂ ਕਿ ਬਾਹਰ ਵੈਸੇ ਤਾਂ ਹੈਗੀ ਹੈ ਧੁੱਪ ਠੀਕ ਠਾਕ ਪਰ ਆਪਾਂ ਸ਼ੂਟਿੰਗ ਕਰ ਸਕਦੇ ਹਾਂ ਮੈਂ ਸੋਚਿਆ ਵੀ ਚਲੋ ਕਰਦੇ ਹਾਂ ਹੌਲੀ ਹੌਲੀ ਕੰਮ ਸ਼ੁਰੂ ਠੀਕ ਹੈ ਅਤੇ ਜਿਹੜੇ ਜਿਹੜੇ ਟ੍ਰੈਕਟਰ ਸਵੇਰੇ ਬਾਹਰ ਸੀਗੇ ਉਹ ਸਾਰੇ ਲੈ ਚੱਲਦੇ ਹਾਂ ਅਤੇ ਸਾਰਾ ਸਮਾਨ ਬਾਹਰ ਕੱਢਣ 'ਚ ਵੀ ਥੋੜ੍ਹਾ ਜਿਹਾ ਟਾਈਮ ਤਾਂ ਲੱਗ ਹੀ ਜਾਣਾ ਉਨੇ ਚਿਰ ਮੌਸਮ ਬਿਲਕੁਲ ਸਹੀ ਹੋ ਜਾਣਾ ਚਲੋ ਫਿਰ ਛੇਤੀ ਛੇਤੀ ਕਰੀਏ ਕੰਮ ਆਪਾਂ ਲਓ ਵੀ ਮੁੰਡਿਓ ਆਹ ਦੇਖੋ ਤੁਸੀਂ ਕਰੋ ਚੈੱਕ ਇੱਥੇ ਅੱਜ ਲੱਗਣ ਦਾ ਵਾਗੀ ਸ਼ੂਟਿੰਗ ਚੱਲਣ ਦੀ ਹੈ ਟ੍ਰੈਕਟਰ ਵੇਖੋ ਖੜ੍ਹੇ ਹੌਲੈਂਡ ਜੋਂਡੀਅਰ ਕਬੋਟਾ ਸਵਰਾਜ ਅਰਜਨ ਇਹਦੀ ਸਰਪ੍ਰਾਈਜ਼ ਐਂਟਰੀ ਹੋਈ ਹੈ ਵੈਸੇ ਵਿੱਚ ਅਰਜਨ ਦੀ ਉਹ ਤੁਹਾਨੂੰ ਮੈਂ ਦੱਸਦਾ ਅੱਗੇ ਡਿਟੇਲ 'ਚ ਅਤੇ ਕੰਮ ਚੱਲਣ ਦਿਆ ਸੀਗਾ ਕਾਫੀ ਵਧੀਆ ਸ਼ੂਟ ਹੋ ਗਿਆ ਵੈਸੇ ਤਾਂ ਅਰਜਨ ਨੇ ਬਹੁਤ ਸਿਰਾ ਲਾਇਆ ਸਿਰਾ ਕਬੋਟਾ ਨੇ ਵੀ ਲਾਇਆ ਹੌਲੈਂਡ ਨੇ ਵੀ ਸਿਰਾ ਲਾਇਆ ਸਵਰਾਜ ਤਾਂ ਫਿਰ ਹੈ ਹੀ ਹੁੰਦਾ ਤਾਂ ਚਲੋ ਕਹਿਣਾ ਹੀ ਕੀ ਹੈ ਠੀਕ ਹੈ ਉਹ ਤਾਂ ਆਲਰਾਊਂਡਰ ਹੈ ਵਿੱਚ ਥੋੜ੍ਹੀ ਜਿਹੀ ਗੜਬੜ ਹੋ ਗਈ ਸੀਗੀ ਆਪਣੇ ਜੋਂਡੀਅਰ ਨਾਲ ਜੋਂਡੀਅਰ ਦੀ ਨਾ ਸਟੇਅਰਿੰਗ ਵਾਲੀ ਸਰਵੋ ਖਰਾਬ ਹੋ ਗਈ ਸੀ ਇਹ ਫਿਰ ਉੱਥੋਂ ਕੱਢਣਾ ਪਿਆ ਮੈਨੂੰ ਤਾਂ ਫਿਰ ਅਰਜਨ ਦੀ ਐਂਟਰੀ ਹੋਈ ਹੈ ਅਤੇ ਜੇ ਹਿਸਾਬ ਕਿਤਾਬ ਜਿਹਾ ਲਾਈਏ ਤਾਂ ਆਪਾਂ ਸਵੇਰ ਦੇ ਲੱਗੇ ਹਾਂ ਸ਼ੂਟਿੰਗ ਕਰਨ ਠੀਕ ਹੈ ਪੂਰੇ ਦਿਨ ਦੇ ਵਿੱਚ ਸ਼ਾਮ ਤੱਕ ਇੱਕ ਟਰਾਲੀ ਮਿੱਟੀ ਦੀ ਸਟੀਚੀ ਇੱਥੇ ਬਸ ਬਾਕੀ ਤੁਸੀਂ ਆਪ ਹਿਸਾਬ ਲਾ ਲਓ ਕੰਮ ਕਿੰਨਾ ਕੁ ਸਲੋ ਚੱਲਣ ਦਿਆ ਅਤੇ ਕੋਸ਼ਿਸ਼ ਕਰਾਂਗਾ ਕਿ ਇਹਦੇ ਨਾਲ ਮੈਂ ਕਾਫੀ ਪਾਰਟ ਬਣਾਵਾਂ ਬਾਲੇ ਲੰਮੇ ਪਾਰਟ ਨਹੀਂ ਮੈਂ ਬਣਾਉਂਦਾ 3 ਤੋਂ 4 ਮਿੰਟ ਦੀ ਬਸ ਇੱਕ ਵੀਡੀਓ ਰੱਖਾਂ ਕਰਾਂਗੇ ਠੀਕ ਹੈ ਅਤੇ ਕੰਟੀਨਿਊ ਅੱਗੇ ਆਪਾਂ ਸ਼ੂਟਿੰਗ ਕਰਾਂਗੇ ਜਿਵੇਂ ਜਿੱਥੇ ਹੁਣ ਛੱਡਿਆ ਅੱਜ ਅਤੇ ਸਵੇਰੇ ਇੱਥੋਂ ਹੀ ਕੰਟੀਨਿਊ ਕਰ ਲਾਂ ਕਰਾਂਗੇ ਠੀਕ ਹੈ ਟਰੈਕਟਰਾਂ ਦੀ ਪੋਜੀਸ਼ਨ ਜਿਹੜੀ ਉਹ ਚੇਂਜ ਹੋ ਜੂ ਕਰੂਗੀ ਮਾੜੀ ਮੋਟੀ ਬਾਕੀ ਸਾਰਾ ਕੁਝ ਇਦਾਂ ਹੀ ਰਹੂਗਾ ਠੀਕ ਹੈ ਜਿੱਦਾਂ ਕਿ ਹੁਣ ਸਾਰੇ ਟਰੈਕਟਰ ਮੈਂ ਅੰਦਰ ਲੈ ਜਾਵਾਂ ਆਹ ਟਰਾਲੀ ਭਰੀ ਖੜੀ ਹੈ ਇਹਨੂੰ ਉੱਥੇ ਸੁੱਟਣਾ ਸੀਗਾ ਪਰ ਅੱਜ ਸ਼ੂਟ ਹੋਣਾ ਨਹੀਂ ਇਹ ਕੰਮ ਆਪਾਂ ਸਵੇਰੇ ਕਰਾਂਗੇ ਅਤੇ ਟਰਾਲੀ ਨੂੰ ਇੱਦਾਂ ਹੀ ਭਰੀ ਨੂੰ ਮੈਂ ਉੱਥੇ ਸ਼ੈੱਡ ਥੱਲੇ ਲਾ ਦਾਂਗਾ ਠੀਕ ਹੈ ਟਰੈਕਟਰ ਸਵੇਰੇ ਲਿਆ ਕੇ ਇੱਥੋਂ ਹੀ ਆਪਾਂ ਕੰਟੀਨਿਊ ਕਰ ਲਾਂਗੇ ਇੱਦਾਂ ਕਰਾਂਗੇ ਠੀਕ ਹੈ ਟਰਾਲੀਆਂ ਸਾਰੀਆਂ ਯੂਜ਼ ਕਰਨੀਆਂ ਆਪਾਂ ਵੱਡੇ ਟਰਾਲੇ ਵੀ ਨੇ ਉਹ ਵੀ ਮਿੱਟੀ ਦੇ ਭਰਨੇ ਨੇ ਉਹ ਅੱਗੇ ਆਉਣ ਵਾਲੇ ਟਾਈਮ 'ਚ ਆਪਾਂ ਸ਼ੂਟ ਕਰਾਂਗੇ ਠੀਕ ਹੈ ਪੂਰਾ ਕਿੱਲਾ ਸਿਰਾ ਤਿਆਰ ਹੋ ਜੂਗਾ ਨਾ ਬਾਅਦ 'ਚੋਂ ਅੱਗੇ ਸਿਰਾ ਵੀਡੀਓ ਸ਼ੂਟ ਹੋਣ ਕਰਨੀ ਆ ਫਿਲਹਾਲ ਮੌਕੇ 'ਤੇ ਮੈਂ ਇਕੱਲਾ ਹੀ ਸ਼ੂਟ ਕਰਨਿਆ ਵਾਂ ਅਤੇ ਆਉਣ ਵਾਲੇ ਟਾਈਮ 'ਚ ਅੱਗੇ ਛੁੱਟੀਆਂ ਵੀ ਆ ਜਾਣੀਆਂ ਫਿਰ ਸਹਿਜ ਨੂੰ ਲੈਵਾਂਗੇ ਅਤੇ ਉਦੋਂ ਫਿਰ ਪ੍ਰੋਪਰ ਜਿਵੇਂ 2-2, 3-3 ਟਰੈਕਟਰ ਇਕੱਠੇ ਚੱਲਣ ਕਰਨਗੇ ਇਹਦੇ 'ਚ ਹੁਣ ਵੀ ਫਿਲਹਾਲ ਮੇਰੇ ਕੋਲ ਬੰਦੇ ਨਹੀਂਗੇ ਸ਼ੂਟ ਕਰਨ ਵਾਲੇ ਨਹੀਂ ਤਾਂ ਜਿੰਨੇ ਆਪਣੇ ਕੋਲ ਟਰੈਕਟਰ ਨੇ ਸਾਰੇ ਇਕੱਠੇ ਚੱਲਣ ਠੀਕ ਹੈ ਵੀ ਇਕੱਠੇ 2 ਟਰੈਕਟਰ ਆਉਣ ਮਿੱਟੀ ਸੁੱਟ ਦਈਏ ਠੀਕ ਹੈ ਇੱਕ ਭਰਨ 'ਤੇ ਲੱਗਾ ਹੋਇਆ ਇੱਕ ਕਿਰਾਏ 'ਤੇ ਲੱਗਾ ਹੋਇਆ ਮੈਂ ਕਹਿੰਦਾ ਕਿਆ ਸਿਰਾ ਗੱਲਬਾਤ ਹੋ ਜੂਗੀ ਪਰ ਇੱਦਾਂ ਨਹੀਂ ਹੋ ਸਕਦਾ ਇੱਦਾਂ ਹੋਣਾ ਪੋਸੀਬਲ ਨਹੀਂ ਗਾ ਅਤੇ ਇਕੱਲੇ ਨੂੰ ਸ਼ੂਟ ਕਰਨਾ ਪੈਣਾ ਚਲੋ ਕੋਈ ਚੱਕਰ ਨਹੀਂ ਗਾ ਆਉਣ ਵਾਲੇ ਟਾਈਮ 'ਚ ਅੱਗੇ ਦੇਖਾਂਗੇ ਕੀ ਬਣਦਾ ਮੌਕੇ 'ਤੇ ਹੁਣ ਮੈਂ ਸਮਾਨ ਸਾਰਾ ਇਕੱਠਾ ਕਰਾਂ ਆਹ ਸਾਰਾ ਸਮਾਨ ਇਕੱਠਾ ਕਰਨ 'ਚ ਵੀ ਅੱਧਾ ਘੰਟਾ ਆਰਾਮ ਨਾਲ ਲੱਗ ਜਾਣਾ ਸਾਰਿਆਂ ਦੇ ਟਾਇਰ ਟੂਰ ਸਾਫ਼ ਕਰਕੇ ਅਤੇ ਅੰਦਰ ਰੱਖਾਂਗਾ ਮੈਂ ਲਓ ਵੀ ਮੁੰਡਿਓ ਸਾਰੇ ਟਰੈਕਟਰ ਆ ਗਏ ਆ ਅੰਦਰ ਅੱਧੇ ਗੁੱਤੇ ਰੱਖਦੇ ਆ ਮੈਂ ਬਾਕੀ ਆ ਖੜ੍ਹੇ ਤੁਹਾਡੇ ਸਾਹਮਣੇ ਅਤੇ ਅੱਜ ਦਾ ਦਿਨ ਮੈਨੂੰ ਲੱਗਦਾ ਹੈ ਕਿ ਆਪਣੀ ਨਾ ਸਰਵੋ 'ਤੇ ਭਾਰੀ ਰਿਹਾ ਹੈ ਅੱਜ ਦੇ ਦਿਨ 'ਚ 2 ਸਰਵੋ ਖਰਾਬ ਹੋ ਗਈਆਂ ਇੱਕ ਆ ਸਰਵੋ ਲੋਡਰ ਵਾਲੀ ਅਤੇ ਦੂਜੀ ਆਪਣੇ ਜੋਂਡੀਅਰ ਦੀ ਜਿਹੜੀ ਸਰਵੋ ਹੈ ਠੀਕ ਹੈ ਇਹਦੇ ਵਿੱਚ ਪਤਾ ਨਹੀਂ ਕੀ ਦਿੱਕਤ ਹੋਈ ਹੈ ਜਿਹੜੀ ਇਹਦੀ ਮੋਟਰ ਹੈ ਨਾ ਸਰਵੋ ਦੀ ਉਹ ਕੰਟੀਨਿਊਸਲੀ ਘੁੰਮਣ ਲੱਗ ਪਈ ਸੀ ਵਿੱਚ ਠੀਕ ਹੈ ਉਹ ਵੀਡੀਓ 'ਚ ਹੋ ਸਕਦਾ ਤੁਹਾਨੂੰ ਪਤਾ ਲੱਗ ਜਾਏ ਜਿਹੜੀ ਆਪਾਂ ਸ਼ੂਟ ਕੀਤੀ ਸੀਗੀ ਅਤੇ ਉਦੋਂ ਬਾਅਦ ਸਰਵੋ ਕੰਮ ਨਹੀਂ ਕੀਤੀ ਫਿਰ ਮੈਂ ਬੰਦ ਹੀ ਕਰਤਾ ਇਹਦੀ ਪਾਵਰ ਔਨ ਹੀ ਨਹੀਂ ਕੀਤੀ ਮੈਂ ਕਿਹਾ ਵੀ ਐਵੇਂ ਸਰਵੋ ਫਿਰ ਹੋਰ ਖਰਾਬ ਹੋ ਜੂਗੀ ਜੇ ਪੰਗੇ ਲਾਂਗੇ ਤਾਂ ਇਸ ਕਰਕੇ ਫਿਰ ਆਪਾਂ ਟਰੈਕਟਰ ਚੇਂਜ ਹੀ ਕਰਤਾ ਸੀਗਾ ਫਿਲਹਾਲ ਹੁਣ ਦੁਬਾਰੇ ਮਾਰਦੇ ਹਾਂ ਮੱਥਾ ਇਹਦੇ 'ਤੇ ਅਤੇ ਹੁਣ ਟਰੈਕਟਰ ਆਪਣਾ ਪੂਰਾ ਸਿਰਾ ਕਰਕੇ ਹੀ ਮੈਦਾਨ 'ਚ ਵਾੜਨਾ ਆਪਾਂ ਠੀਕ ਹੈ ਸਿਰਾ ਮਤਲਬ ਇਹਦੇ ਟਾਇਰ ਚੇਂਜ ਕਰਕੇ ਇਹਦਾ ਇੱਕ ਟਾਇਰ ਜਿਹੜਾ ਪ੍ਰਿੰਟ ਹੋ ਚੁੱਕਿਆ ਹੈ ਆਹ ਚੈੱਕ ਕਰੋ ਤੁਸੀਂ ਟਾਇਰ ਜਿਹੜਾ ਕਿ 0.2 mm ਦੀ ਨੋਜ਼ਲ ਨਾਲ ਪ੍ਰਿੰਟ ਹੋਇਆ ਅਤੇ ਕਿੰਨਾ ਪਤਲਾ ਇੱਧਰ ਦੇਖੋ ਆਰਾਮ ਨਾਲ ਹੀ ਬਹਿ ਜੂ ਕਰੂਗਾ ਇੱਦਾਂ ਕਰਕੇ ਹੁਣ ਅੱਗੇ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਕੀ ਨਿਹਾਲ ਕਰਦਾ ਹੈ ਜਦੋਂ ਪਰਫੋਰਮੈਂਸ ਦੇਖਾਂਗੇ ਇਹਦੀ ਠੀਕ ਹੈ ਫਿਲਹਾਲ ਹੁਣ ਆਪਾਂ ਕੰਮ ਕਰਨਾ ਹੈ ਇਹਦੇ ਰਿੰਮਾਂ 'ਤੇ ਇਹਦੇ ਵਾਸਤੇ ਰਿੰਮ ਪ੍ਰਿੰਟ ਕਰਨੇ ਆ ਅਤੇ ਡਿਜ਼ਾਇਨ ਮੈਂ ਕਰ ਲਏ ਸੀਗੇ ਰਾਤ ਹੀ ਪਰ ਪ੍ਰਿੰਟ ਕਰਨ ਵਾਲੇ ਰਹਿ ਗਏ ਨੇ ਅਤੇ ਆ ਰਿਹਾ ਡਿਜ਼ਾਇਨ ਰਿੰਮ ਦਾ ਇਹਦੇ ਨਾਲ ਦੇ ਰਿੰਮ ਆਪਾਂ ਪ੍ਰਿੰਟ ਕਰਨੇ ਆ ਜੋਂਡੀਅਰ ਦੇ ਟਾਇਰਾਂ ਵਾਸਤੇ ਠੀਕ ਹੈ ਲਓ ਵੀ ਮੁੰਡਿਓ ਸੀਨ ਕੁਛ ਇੱਦਾਂ ਹੈ ਕਿ ਆਹ ਚੈੱਕ ਕਰੋ ਇੱਥੇ ਤੁਸੀਂ ਆਪਣੇ ਜੋਂਡੀਅਰ ਦੇ ਨਵੇਂ ਰਿੰਮ ਵਿਦ ਨਵੇਂ ਟਾਇਰ ਠੀਕ ਹੈ ਦੋਵੇਂ ਚੀਜ਼ਾਂ ਰੈਡੀ ਹੋ ਚੁੱਕੀਆਂ ਨੇ ਅਤੇ ਫਿਟਿੰਗ ਕਰਨੀ ਬਾਕੀ ਹੈ ਜਿਹੜੀ ਕਿ ਸਵੇਰੇ ਹੋਊਗੀ
ठीक है। इन्दे विच जिहड़ा मैं डिजाइन यूज करने आ मैं बिल्कुल नवा है। इन्दे नाल दा डिजाइन आपां पहला कदे नहीं यूज किया। हॉलैंड दे विच ही डिजाइन हैगा सीगा, ठीक है, पर वह डिजाइन अड सीगा, रिम का भी डिजाइन अड सीगा, उहदे विच नट भी छोटे कसींदे सीगे ते आ टायर डायरैक्ट शाफ्ट ते नहीं चढ़ने, ठीक है। इस तो पहला इन्दे विच एक होर अड स्पोर्ट लगेगी जिहड़ी कि इत्थे प्रिंट होण दी है। आ देखो आ दो पार्ट इत्थे प्रिंट होंदा ने, लो वे आ इत्थे एक छोटी जी गड़बड़ हो गई है। आ देखो आ पार्ट प्रिंट करने लाए थे सीगे पर पार्ट प्रिंट होए नहीं ढंग तरह। आ देखो तो इना असल च नोजल च दिक्कत आई है मैनू लगन दिया, जितों तक मेरा आइडिया, क्योंकि नोजल जस्ट हुण जिहा आपां चेंज कीती है तो नोजल चंगी तरह साफ नहीं सी होई जितों तक मैनू लगन दिया। तो चलो दोबारे प्रिंट कर दें जिहड़े पार्ट, तो आ दो पार्ट ने जिहड़े इहदे विच यूज करने ने आपां, उस तो बाद ही टायर कस्या जाऊगा, ठीक है। ये काम आपां सवेरे करांगे, अज का काम बस इन्ना कोई सीगा, बहुत काम कर लिया। इनकी सर्वो भी ठीक हो चुकी है, जमा ओके की रिपोर्ट है। उस तो इलावा सवेरे हो सकता मैं नाट गैर की शो भी असैम्बल कर दा, क्योंकि सारा पेंट डन हो चुक है, तो सारे पार्ट्स से पेंट हो चुका है, तो चंगी तरह सुक भी गया सारा, तो सवेरे असैम्बल करते हैं इनू भी, तो बाकी सवेरे आप वीडियो तो कंटिन्यू करनी हुई है। इधर मैं लगता बैटरी भी चार्ज होगी होगी फुल, हाँ ये फुल चार्ज हो गई है। चलो ठीक है फिर मुंडियो, मिलते हैं सवेरे नवे ब्लॉग च। जेडे चैनल ते नवे ने सबसक्राइब कर लियो। ओके बाय, टाटा।